ਸਤਿ ਸ੍ਰੀ ਅਕਾਲ ਜੀ ਮੈਂ ਗੁਰਿੰਦਰ ਸਿੰਘ ਕੋਟਕਪੂਰਾ ਅੱਜ 11 ਅਕਤੂਬਰ ਦਿਨ ਸ਼ੁੱਕਰਵਾਰ ਸਵੇਰ ਦੇ ਕਰੀਬ 7:15 ਵਜੇ ਮਿਊਨਿਸਪਲ ਪਾਰਕ ਕੋਟਕਪੂਰਾ ਚ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਲਓ ਜੀ ਦੱਸਿਆ ਜਾ ਚੁੱਕਾ ਹੈ ਸਾਡੀ ਗੁੱਡ ਮਾਰਨਿੰਗ ਕਲੱਬ ਦੀ ਪਰੰਪਰਾ ਅਨੁਸਾਰ ਜਿਹੜੀਆਂ ਖੁਸ਼ੀਆਂ ਸਾਂਝੀਆਂ ਕੀਤੀਆਂ ਜਾਂਦੀਆਂ ਅੱਜ ਕਿਹੜੀ ਖੁਸ਼ੀ ਸਾਂਝੀ ਕੀਤੀ ਜਾ ਰਹੀ ਹੈ ਸਾਡੇ ਵੱਡੇ ਵੀਰ ਅਮਰਪਾਲ ਸਿੰਘ ਟੋਨੀ ਮੱਕੜ ਦੀ ਅੱਜ 33ਵੀਂ ਮੈਰਿਜ ਐਨਵਰਸਰੀ ਹੈ ਅਤੇ ਉਹਨਾਂ ਦੇ ਹੋਣਹਾਰ ਬੇਟੇ ਗੁਰਪ੍ਰੀਤ ਸਿੰਘ ਹਣੀ ਮੱਕੜ ਐਡਮਿੰਟਨ ਕੈਨੇਡਾ ਤੋਂ PR ਹੋ ਕੇ ਆਏ ਨੇ ਇਸੇ ਖੁਸ਼ੀ ਵਿੱਚ ਸਾਡੇ ਚੀਫ ਮੈਨੇਜਰ SBI ਦੇ ਲਕਸ਼ਮਣ ਦਾਸ ਮਹਿਰਾ ਜੀ ਮੂੰਹ ਮਿੱਠਾ ਕਰਾਉਣਗੇ ਅਮਰਪਾਲ ਸਿੰਘ ਟੋਨੀ ਮੱਕੜ ਦਾ ਅਤੇ ਵਿਨੋਦ ਕੁਮਾਰ ਬਾਂਸਲ ਔਰ ਪੱਪੂ ਲਹੋਰੀਆ ਜੀ ਕਰਾਉਣਗੇ ਹਣੀ ਮੱਕੜ ਦਾ ਲਓ ਜੀ ਮੂੰਹ ਮਿੱਠਾ ਹੋ ਗਿਆ ਮਾਰ ਦਿਓ ਤਾੜੀਆਂ ਬਾਈ ਸਾਰੇ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਵੱਲੋਂ ਅਮਰਪਾਲ ਸਿੰਘ ਟੋਨੀ ਮੱਕੜ ਗੁਰਪ੍ਰੀਤ ਸਿੰਘ ਹਣੀ ਮੱਕੜ ਸਮੇਤ ਇਹਨਾਂ ਦੇ ਸਾਰੇ ਪਰਿਵਾਰ ਦੇ ਚੰਗੇਰੇ ਭਵਿੱਖ ਦੀਆਂ ਸਦਾ ਤੰਦਰੁਸਤੀ ਦੀਆਂ ਸ਼ੁਭਕਾਮਨਾਵਾਂ ਅਤੇ ਵਾਹਿਗੁਰੂ ਦੇ ਚਰਨਾਂ ਚ ਅਰਦਾਸ ਲਓ ਜੀ ਹੁਣ ਕਿਹਦੇ ਤੋਂ ਸ਼ੁਰੂ ਕਰੀਏ ਸਾਹਿਤਕ ਮਹਿਫਲ ਦੀ ਸ਼ੁਰੂਆਤ ਬਿੱਟੂ ਧਿੰਗੜਾ ਜੀ ਤੋਂ ਸਭ ਕੇ ਦਿਲੋਂ ਕਾ ਅਹਿਸਾਸ ਅਲੱਗ ਹੋਤਾ ਹੈ ਇਸ ਦੁਨੀਆ ਮੇਂ ਸਭ ਕਾ ਵਿਵਹਾਰ ਅਲੱਗ ਹੋਤਾ ਹੈ ਆਂਖੇ ਤੋਂ ਸਭ ਕੀ ਇੱਕ ਜੈਸੀ ਹੋਤੀ ਹੈ ਪਰ ਸਭ ਕਾ ਦੇਖਨੇ ਕਾ ਅੰਦਾਜ਼ ਅਲੱਗ ਹੋਤਾ ਹੈ ਵਾਹ ਜੀ ਵਾਹ ਵਾਹ ਜੀ ਵਾਹ ਵਾਹ ਜੀ ਵਾਹ ਹਰ ਵਿਚਾਰਧਾਰਾ ਆਪਣੀਆਂ ਸੰਭਾਵਨਾਵਾਂ ਹੰਡਾਉਣ ਉਪਰੰਤ ਅਗਲੇਰੇ ਵਿਚਾਰਾਂ ਦੇ ਵਿਕਾਸ ਵਿੱਚ ਰੁਕਾਵਟ ਬਣ ਜਾਂਦੀ ਹੈ ਬੱਲੇ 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 ਕਹਿੰਦੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਬਾਣੇ ਸਰ ਵਰਤ ਦਾ ਫਲ ਅੰਨ ਛੋੜ ਕਰੇ ਪਖੰਡ ਨਾ ਉਹ ਸੁਹਾਗਣ ਨਾ ਉਹ ਰੰਡ ਇਹਦਾ ਕਰਵਾ ਚੌਥ ਤੇ ਬੋਲੀ ਜਾਂਦੀ ਹਾਂਜੀ ਪਰਚਾ ਲੈਣਾ ਦਰਜ ਹੋ ਜੇ ਧੰਨਵਾਦ ਜੀ मनुष्य को हमेशा यह नहीं सोचना चाहिए कि वो अपनी जीवन में कितना खुश है बल्कि यह सोचना चाहिए कि उस मनुष्य की वजह से दूसरे कितने खुश है बिल्कुल सही बुद्धिमान चुप रहते हैं समझदार बोलते हैं मूर्ख बहस करते हैं बिल्कुल सही बिल्कुल सही दुनिया की हर चीज ठोकर लगने से टूट जाती है ਇੱਕ ਕਾਮਯਾਬੀ ਹੈ ਜੋ ਠੋਕਰ ਖਾ ਕਰ ਹੀ ਮਿਲਤੀ ਹੈ ਵਾਹ ਜੀ ਵਾਹ ਵਾਹ ਜੀ ਵਾਹ ਪੈਸਾ ਹੈਸੀਅਤ ਬਦਲ ਸਕਦਾ ਹੈ ਔਕਾਤ ਨਹੀਂ ਬਿਲਕੁਲ ਸਹੀ ਬਿਲਕੁਲ ਸਹੀ ਰਤਨ ਲਾਲ ਮਿੱਠੂ ਅਗਰਵਾਲ ਜੋ ਮਰਜ਼ੀ ਸੁਣਾ ਦਿਓ ਗਊਸ਼ਾਲਾ ਵੀ ਸੁਣਾਊਂਗਾ ਮਾਫੀ ਧੰਨਵਾਦ ਗੁੱਡ ਮਾਰਨਿੰਗ ਅਮਰਪਾਲ ਸਿੰਘ ਟੋਨੀ ਤੇ ਹਨੀ ਮੱਕੜ ਨੂੰ ਅੱਜ ਦੇ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਆਹ ਚੀਜ਼ ਦੀ ਜ਼ਰੂਰ ਤੁਸੀਂ ਪ੍ਰੋਫੈਸਰ ਤਾਂ ਪ੍ਰੋਫੈਸਰ ਹੀ ਹੁੰਦੇ ਆ ਅੱਜ ਮੈਂ ਕਿਸ ਖੁਸ਼ੀ ਦੇ ਮੌਕੇ ਤੇ ਇੱਕ ਛੋਟੀ ਜਿਹੀ ਵਿਅੰਗ ਕਵਿਤਾ ਸੁਣਾਉਣ ਜਾ ਰਿਹਾ ਜਿਹੜੀ ਕਿ ਅੱਜ ਤੋਂ 20-25 ਸਾਲ ਪਹਿਲਾਂ ਮੈਂ ਲਿਖੀ ਸੀ ਇਹ ਚਮਚੇ ਨੂੰ ਵੇਖ ਕੇ ਮੈਨੂੰ ਯਾਦ ਆ ਗਿਆ ਕਮਾਉਂਦੇ ਨੇ ਕਾਮੇ ਤੇ ਖਾਂਦੇ ਨੇ ਚਮਚੇ ਜੀ ਸਦਾ ਉਲਟੀ ਗੰਗਾ ਬਹਾਉਂਦੇ ਨੇ ਚਮਚੇ ਜਦੋਂ ਕੋਈ ਲੀਡਰ ਸ਼ਹਿਰ ਵਿੱਚ ਜਾਵੇ ਤੇ ਵੱਧ ਚੜ੍ਹ ਕੇ ਨਾਰੇ ਲਗਾਉਂਦੇ ਨੇ ਚਮਚੇ ਪਤੀਲੇ 'ਚ ਸੜਦੀ ਇਹ ਕੜਛੀ ਵਿਚਾਰੀ ਤੇ ਹੋਠਾਂ ਦੀ ਲੱਜਤ ਉਠਾਉਂਦੇ ਨੇ ਚਮਚੇ ਦੋਸਤੋ ਯਾਦ ਰੱਖਿਆ ਜੇ ਹਮੇਸ਼ਾ ਬਾਅਦ 'ਚ ਕੀ ਹੁੰਦਾ ਸਵਾਦ ਵਿੱਚ ਮਾਂਜੇ ਜਾਂਦੇ ਨੇ ਹਰ ਕਿਸੇ ਨੂੰ ਵਿਲੱਖਣ ਸਮਝ ਕੇ ਉਸ ਮਨੁੱਖ ਦਾ ਆਦਰ ਮਾਣ ਕਰਨਾ ਚਾਹੀਦਾ ਹੈ ਪਰ ਕਿਸੇ ਨੂੰ ਦੇਹ ਪਦਵੀ ਦੇ ਕੇ ਪੂਜਣਾ ਨਹੀਂ ਚਾਹੀਦਾ ਬਿਲਕੁਲ ਸਹੀ ਬਿਲਕੁਲ ਸਹੀ ਅਦਬ ਸਿੱਖਣਾ ਹੈ ਤਾਂ ਕਲਮ ਸੋ ਸਿੱਖੋ ਅਦਬ ਸਿੱਖਣਾ ਹੈ ਤਾਂ ਕਲਮ ਸੇ ਸਿੱਖੋ ਜੋ ਹਮੇਸ਼ਾ ਚਲਤੀ ਹੈ ਸਰ ਝੁਕਾ ਕੇ ਚਲਤੀ ਹੈ ਆਏ ਹਾਏ ਹਾਏ ਕੀ ਬਾਤ ਹੈ ਕੀ ਬਾਤ ਪਰਮਾਤਮਾ ਸਭ ਦਾ ਭਲਾ ਕਰੇ ਵਾਹ ਜੀ ਸਭ ਜੀ ਦਾ ਧੰਨਵਾਦ ਕਰਦਾ ਹਾਂ ਜੋ ਸਾਡੀ ਸਾਰੇ ਸਾਡੀ ਖੁਸ਼ੀਆਂ ਦੇ ਵਿੱਚ ਸਾਂਝੇ ਹੋਏ ਨੇ ਇੱਥੇ ਐਂਡ ਥੈਂਕ ਯੂ ਸੋ ਮੱਚ ਫੋਰ ਐਵਰੀਬਡੀ ਗੁੱਡ ਮਾਰਨਿੰਗ ਜੀ ਮਹਾਰਾਜ ਫਾਇਦਾ ਉਹਨਾਂ ਪੁੱਤਾਂ ਦਾ ਰੁਲਣ ਜਿਨ੍ਹਾਂ ਦੇ ਪਿਓ ਮਾੜਾ ਪੁੱਤ ਨਾ ਦੇਈ ਰੱਬਾ ਧੀਆਂ ਦੇ ਦੀਂ ਦੋ ਆਏ ਹਾਏ ਹਾਏ ਮੱਕੜ ਫੈਮਿਲੀ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ ਮੱਕੜ ਵੱਲੋਂ ਟਿੰਗੜਾ ਜੀ ਚਾਵਲਾ ਜੀ ਗੁੱਡ ਮਾਰਨਿੰਗ ਸੁਪਰਡੈਂਟ ਸਾਹਿਬ ਅਗਰ ਆਪ ਸਹੀ ਹੈ ਤਾਂ ਕੁਛ ਵੀ ਸਾਬਤ ਕਰਨ ਦੀ ਕੋਸ਼ਿਸ਼ ਮਤ ਕਰੋ ਸਹੀ ਬਣੇ ਰਹੋ ਆਪਕੀ ਗਵਾਹੀ ਵਕਤ ਖੁਦ ਦੇਗਾ ਬਿਲਕੁਲ ਸਹੀ ਬਿਲਕੁਲ ਸਹੀ ਲਓ ਜੀ ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਅੱਜ ਦੀ ਸਾਹਿਤਕ ਮਹਿਫਲ 'ਚ ਹਿੱਸਾ ਲਿਆ ਉਹਨਾਂ ਸਾਰਿਆਂ ਦੇ ਚੰਗੇਰੇ ਭਵਿੱਖ ਦੀਆਂ ਖਾਸ ਤੌਰ 'ਤੇ
ਅਮਰਪਾਲ ਸਿੰਘ ਟੋਨੀ ਮੱਕੜ ਦੇ ਸਮੁੱਚੇ ਪਰਿਵਾਰ ਦੇ ਚੰਗੇਰੇ ਭਵਿੱਖ ਦੀਆਂ ਸ਼ੁਭਕਾਮਨਾਵਾਂ ਅਤੇ ਜਿੱਥੇ ਜਿੱਥੇ ਤੱਕ ਇਹ ਵੀਡੀਓ ਪਹੁੰਚਣੀ ਉਹਨਾਂ ਨੂੰ ਬੇਨਤੀ ਕਿ ਵੱਧ ਤੋਂ ਵੱਧ ਸ਼ੇਅਰ ਕੀਤੀ ਜਾਵੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਇੱਕ ਵਾਰੀ ਤਾੜੀ ਮਾਰ ਦਿਓ। ਮੈਂ ਗੁਰਿੰਦਰ ਸਿੰਘ ਕੋਟਕਪੂਰਾ।